ਦੇਖੋ ਪਿਛਲੇ ਕਈ ਦਿਨਾਂ ਤੋਂ ਇੱਦਾਂ ਦੀ ਮਾੜੀ ਵਿੱਚੋਂ ਨਾ ਆਪਾਂ ਨੂੰ ਅਫਵਾਹ ਜੇ ਮਿਲ ਰਹੀ ਸੀ ਜਿਹੜੀ ਕੱਲ੍ਹ ਦਿਨ ਸੱਚ ਹੋ ਗਈ। ਪਤਾ ਲੱਗ ਰਿਹਾ ਸੀ ਕਈਆਂ ਦਿਨਾਂ ਤੋਂ ਵੀ ਇੱਦਾਂ ਦੇ ਕੁਛ ਕਾਰਨਾਮਾ ਕਰਨ ਜਾ ਰਹੇ ਆ। ਪਹਿਲਾਂ ਵੀ ਕਮਿਸ਼ਨਰ ਇੱਥੇ ਜਿਹੜੇ ਸੀਗੇ ਜਾਂ ਪਹਿਲਾਂ ਵੀ ਜਿਹੜੇ ਵਿਧਾਇਕ ਸੀਗੇ ਜਾਂ ਸਰਕਾਰ ਸੀ ਉਹਨਾਂ ਨੇ ਵੀ ਇੱਦਾਂ ਦਾ ਕੋਈ ਏਜੰਡਾ ਬਣਾਇਆ ਸੀ ਵੀ ਜਿਹੜੇ ਲੋਕ ਮਿਹਨਤ ਕਰਕੇ ਰੋਜ਼ੀ ਰੋਟੀ ਕਮਾਉਂਦੇ ਆ ਉਹਨਾਂ ਦੇ ਉੱਤੇ ਡੰਡਾ ਚਲਾਉਣਾ, ਜਿਹੜੇ ਰੋਜ਼ੀ ਰੋਟੀ ਮਿਹਨਤ ਕਰਕੇ ਕਮਾਉਂਦੇ ਆ ਅਤੇ ਡੰਡਾ ਚਲਾਉਣ ਲਈ ਜਦੋਂ ਪਹਿਲਾਂ ਉਹਨਾਂ ਨੇ ਉਪਰਾਲਾ ਕੀਤਾ ਉਦੋਂ ਵੀ ਆਪਾਂ ਉਹਨਾਂ ਨੂੰ ਰੋਕਿਆ ਸੀ। ਆਪਾਂ ਕੋਈ ਨਜਾਇਜ਼ ਨਹੀਂ ਗੱਲ ਕਿਸੇ ਨਾਲ ਕਰ ਰਹੇ, ਆਪਾਂ ਆਪਣੀ ਹੱਕ ਦੀ ਗੱਲ ਹੀ ਕਰ ਰਹੇ ਸੀ ਵੀ ਜੇ ਹਜ਼ਾਰਾਂ ਪਰਿਵਾਰ ਜਿਹੜੇ ਆ ਚਾਹੇ ਉਹ ਰੇਹੜੀ ਲਾ ਕੇ ਚਾਹੇ ਉਹ ਮੜੀ ਲਾ ਕੇ ਚਾਹੇ ਉਹ ਦੁਕਾਨਦਾਰੀ ਕਰ ਰਹੇ ਆ, ਜੇ ਹਜ਼ਾਰਾਂ ਪਰਿਵਾਰ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਮਿਹਨਤ ਕਰਕੇ ਕਰ ਰਹੇ ਆ ਤਾਂ ਘੱਟੋ ਘੱਟ ਉਹਨਾਂ ਨੂੰ ਮਿਹਨਤ ਕਰਨ ਦਿਓ, ਕਿਉਂਕਿ ਜੇ ਆਪਾਂ ਕਿਸੇ ਨੂੰ ਰੁਜ਼ਗਾਰ ਦੇ ਨਹੀਂ ਸਕਦੇ ਕਿਸੇ ਦਾ ਰੁਜ਼ਗਾਰ ਖੋਹਦੇ ਕਿਉਂ? ਵੀ ਜੇ ਇਹਨਾਂ ਦਾ ਰੁਜ਼ਗਾਰ ਖੋਹਗੇ ਤਾਂ ਕ੍ਰਾਈਮ ਵਧੂਗਾ। ਇਹ ਆਪਣੇ ਪਰਿਵਾਰਾਂ ਨੂੰ ਪਾਲਣ ਲਈ ਆਪਾਂ ਕੀ ਕਰਾਂਗੇ? ਫਿਰ ਲੁੱਟਾਂ ਖੋਹਾਂ ਕਰਾਂਗੇ, ਮਾਰਧਾੜ ਕਰਾਂਗੇ, ਝਗੜੇ ਕਰਾਂਗੇ, ਇਹੀ ਕੰਮ ਕਰਾਂਗੇ? ਸੋ ਇਹ ਗੱਲ ਪਹਿਲਾਂ ਵੀ ਅਸੀਂ ਕਹੀ ਸੀ ਅਤੇ ਹੁਣ ਵੀ ਕਹੀ ਆ ਉਹਨਾਂ ਨੂੰ। ਚਲੋ ਇਹਨਾਂ ਨੇ ਕੱਲ੍ਹ ਜੋ ਕੀਤਾ ਕਮਿਸ਼ਨਰ ਸਾਹਿਬ ਨੇ ਔਰ ਉਹਨਾਂ ਦੀ ਟੀਮ ਨੇ ਜੋ ਕੱਲ੍ਹ ਕੀਤਾ ਉਹ ਕੱਲ੍ਹ ਇਹਨਾਂ ਨੇ ਖੋਖੇ ਰੇਹੜੀਆਂ ਤੋੜ ਦਿੱਤੇ। ਪਹਿਲਾਂ ਹੁੰਦਾ ਸੀ ਬਈ, ਅੱਜ ਦੇ ਮੈਂ ਪੇਪਰ ਪੜ੍ਹ ਕੇ ਮੈਂ ਉਹਨਾਂ ਨੂੰ ਪੁੱਛਿਆ ਵੀ ਹੈ, ਅੱਜ ਦੇ ਪੇਪਰ ਪੜ੍ਹ ਕੇ ਮੈਨੂੰ ਹੈਰਾਨ ਵੀ ਹੋਈ ਸੀ ਵੀ ਪਹਿਲਾਂ ਲੋਕ ਜਗਾਉਣ ਦੀ ਸੇਵਾ ਉਹ ਨਵਾਂ ਬਣਾ ਕੇ ਰੱਖੂ ਅਸੀਂ ਫੇਰ ਦੌੜਾਂਗੇ ਆਹ ਸਟੇਟਮੈਂਟ ਸੀ ਨਾ। ਤੋ ਅੱਜ ਜਦੋਂ ਮੈਨੂੰ ਸਾਥੀਆਂ ਦਾ ਫੋਨ ਆਇਆ ਇੱਥੋਂ ਬਾਜ਼ਾਰ 'ਚੋਂ ਕਿਸੇ ਨੇ ਕੀਤਾ ਅਤੇ ਅਸੀਂ ਉਹਨਾਂ ਨੂੰ 2 ਲੱਖ ਦੀ ਗੱਲ ਕਹੀ ਸੀ ਵੀ ਅਸੀਂ ਬੈਠ ਕੇ ਤੁਹਾਡੇ ਨਾਲ ਗੱਲ ਕਰਨਾ ਚਾਹੁੰਦੇ ਹਾਂ, ਅਸੀਂ ਚਾਹੁੰਦੇ ਨਾ ਟਕਰਾਅ ਕਰਨਾ ਕਿਉਂਕਿ ਆ ਸਾਰੇ ਮਿਹਨਤ ਕਸ਼ ਲੋਕ ਆ, ਅਸੀਂ ਟਕਰਾਅ ਨਹੀਂ ਕਰਨਾ ਚਾਹੁੰਦੇ, ਅਸੀਂ ਗੱਲ ਕਰਨਾ ਚਾਹੁੰਦੇ। ਚਲੋ ਉਸ ਗੱਲ ਨੂੰ ਉਹਨਾਂ ਨੇ ਮੰਨ ਕੇ ਹੁਣ ਅਸੀਂ ਨਿਗਮ ਆਫਿਸ ਦੇ ਵਿੱਚ ਕਮਿਸ਼ਨਰ ਸਾਹਿਬ ਔਰ ਐਸ ਪੀ ਸਾਹਿਬ ਦੇ ਨਾਲ ਮੀਟਿੰਗ ਕਰਕੇ ਆਏ ਹਾਂ ਔਰ ਉਹਦੇ ਵਿੱਚ ਜੋ ਡਿਸਾਈਡ ਹੋਇਆ ਮੈਂ ਤੁਹਾਡੇ ਨਾਲ ਉਹੀ ਗੱਲ ਕਰਨੀ ਹੈ ਕਿਉਂਕਿ ਉਹਨਾਂ ਨੇ ਜੋ ਆਪਣਾ ਮਨ ਬਣਾਇਆ ਸੀ ਉਸ ਮਨ ਨੂੰ ਅਸੀਂ ਮੋੜਿਆ। ਅਸੀਂ ਉਹਨਾਂ ਨੂੰ ਦੱਸਿਆ ਵੀ ਜੇ ਤੁਸੀਂ ਇੱਦਾਂ ਕਰੋਗੇ ਵੀ ਸ਼ਹਿਰ ਨੂੰ ਸੁੰਦਰ ਬਣਾਉਣਾ ਤਾਂ ਅਸੀਂ ਲੋਕਾਂ ਦੀਆਂ ਲਾਸ਼ਾਂ ਦੇ ਉੱਤੇ ਸੁੰਦਰ ਨਹੀਂ ਬਣਾਉਣ ਦੇਣਾ, ਲੋਕ ਜਿਉਂਦੇ ਰਹਿਣਗੇ ਫਿਰ ਹੀ ਸ਼ਹਿਰ ਚੰਗੇ ਲੱਗਦੇ। ਕਹਿੰਦੇ ਬਾਜ਼ਾਰ ਦੇ ਵਿੱਚ ਰਸ਼ ਬਹੁਤ ਆ, ਮੈਂ ਕਿਹਾ ਬਾਜ਼ਾਰ ਉੱਜੜੇ ਥੋੜ੍ਹੀ ਹੁੰਦੇ ਆ, ਬਾਜ਼ਾਰਾਂ 'ਚ ਰਸ਼ ਹੀ ਹੁੰਦਾ ਤਦੇ ਬਾਜ਼ਾਰ ਹੁੰਦੇ ਆ। ਔਰ ਦੂਸਰੀ ਗੱਲ ਵੀ ਜੇ ਤੁਹਾਨੂੰ ਇਹ ਲੱਗਦਾ ਵੀ ਇਹਨਾਂ ਨੂੰ ਉਜਾੜ ਕੇ ਤਾਂ ਤੁਸੀਂ ਸ਼ਹਿਰ ਨੂੰ ਸੁੰਦਰ ਬਣਾਓ, ਸ਼ਹਿਰ ਨੂੰ ਸੁੰਦਰ ਅਸੀਂ ਕਿੱਦਾਂ ਕਿੱਦਾਂ ਬਣਾਉਣਾ? ਅਸੀਂ ਸ਼ਹਿਰ ਦੇ ਵਸਿੰਦੇ ਹਾਂ, ਤੁਸੀਂ ਤਾਂ ਅੱਜ ਇੱਥੇ ਕੱਲ੍ਹ ਉੱਥੇ ਹਾਂ, ਤੁਸੀਂ ਤਾਂ ਕੱਲ੍ਹ ਹੋਰ ਸ਼ਹਿਰ ਲੱਭ ਲੈਣਾ। ਅਤੇ ਇੱਦਾਂ ਨਹੀਂ, ਅਸੀਂ ਸ਼ਹਿਰ ਦੇ ਵਸਿੰਦੇ ਹਾਂ, ਅਸੀਂ ਦੇਖਾਂਗੇ। ਪਰ ਉਹਦੇ ਲਈ ਤੁਹਾਨੂੰ ਵੀ ਸਨੇਮਰ ਬੇਨਤੀ ਹੈ ਵੀ ਤਾਂ ਆਪਣੇ ਆਹ ਗੈਲੋ ਪੱਟੀ ਲੱਗੀ ਹੋ ਆ ਫਿਰ ਉਹਦੇ ਵੀ ਦਿਖਾਈ ਦੇ ਰਹੀ ਹੈ, ਜਿੰਨੇ ਵੀ ਦੁਕਾਨਦਾਰ ਵੀਰ ਹੈ ਉਹ ਜੈਲੋ ਪੱਟੀ ਤੋਂ ਅੰਦਰ ਜਿਹੜਾ ਆਪਣਾ ਸਮਾਨ ਰੱਖਣ ਉਹ ਇਸ ਗੱਲ ਲਈ ਆਪਾਂ ਉਹਨਾਂ ਨਾਲ ਗੱਲ ਕਰਕੇ ਆਏ ਹਾਂ ਵੀ ਜੈਲੋ ਪੱਟੀ ਦੀ ਤੁਸੀਂ ਅੱਗੇ ਗੱਲ ਕਰ ਰਹੇ, ਅਸੀਂ ਉਸ ਜੈਲੋ ਪੱਟੀ ਤੋਂ ਅੰਦਰ ਰਹਾਂ। ਜੇ ਕਿਸੇ ਦੀ ਕੋਈ ਰੇਹੜੀ ਫੜੀ ਲੱਗੀ ਹੋਇਆ ਬਾਹਰ ਵੀ ਕਿਸੇ ਦੀ ਲੱਗੀਆਂ ਰੇਹੜੀ ਫੜੀਆਂ ਉਹ ਰੇਹੜੀ ਫੜੀ ਆਪਣੀ ਜਿਹੜੀ ਹੈਗੀ ਆ ਉਹ ਐਜ਼ ਇਟ ਇਜ਼ ਲਗਾਈ ਰੱਖੇਗਾ, ਲੇਕਿਨ ਆਪਾਂ ਕੋਸ਼ਿਸ਼ ਕਰਨੀ ਆਪਾਂ ਜ਼ਿਆਦਾ ਜਿਹੜਾ ਬਹੁਤ ਜ਼ਿਆਦਾ ਖਲਾਰਾ ਪਾ ਲੈਂਦੇ ਨਾ ਉਹਨੂੰ ਸੀਮਿਤ ਕਰੋ, ਉਹਨੂੰ ਸੀਮਿਤ ਕਰੋ। ਲੇਕਿਨ ਇਹ ਗੱਲ ਉਹਨਾਂ ਨਾਲ ਹੋਈ ਆ ਕਿ ਰੇਹੜੀ ਫੜੀ ਨੂੰ ਉਠਾਇਆ ਨਹੀਂ ਜਾਏਗਾ, ਨਹੀਂ ਉਠਾਇਆ ਜਾਏਗਾ ਜਿੰਨੀ ਦੇਰ ਤੱਕ ਉਹਨਾਂ ਲਈ ਸੂਟੇਬਲ ਜਗ੍ਹਾ ਨਹੀਂ ਦਿੰਦੇ। ਆਪਾਂ ਇਹ ਕਿਹਾ ਵੀ ਠੀਕ ਆ ਰੇਹੜੀ ਫੜੀ ਚੁੱਕ ਲੈਂਦੇ ਹਾਂ, ਸਾਨੂੰ ਦੱਸੋ ਅਸੀਂ ਰੱਖੀਏ ਕਿੱਥੋਂ, ਇਹ ਹਜ਼ਾਰਾਂ ਭਰਾ ਰੋਟੀ ਕਿੱਥੋਂ ਖਾਣਗੇ, ਇਹਨਾਂ ਦਾ ਟੱਬਰ ਭੁੱਖੇ ਮਰ ਜਾਣੇ। ਇਹ ਗੱਲ ਹੋਈ ਹੈ ਕਿ ਰੇਹੜੀ ਫੜੀ ਜਿਹੜੀ ਐਜ਼ ਇਟ ਇਜ਼ ਰਹੇਗੀ, ਲੇਕਿਨ ਜਿੰਨੀ ਦੇਰ ਤੱਕ ਉਹ ਸਾਨੂੰ ਜਗ੍ਹਾ ਨਹੀਂ ਦਿੰਦੇ ਉੰਨੀ ਦੇਰ ਤੱਕ ਇਹਨਾਂ ਨੂੰ ਹੱਥ ਨਹੀਂ ਲਾਇਆ ਜਾਊਗਾ। ਔਰ ਜਿਹੜੀਆਂ ਆਹ ਛਿੱਡਾਂ ਆਪਾਂ ਬਾਹਰ ਦੁਕਾਨਾਂ ਦੇ ਬਾਹਰ ਪੱਕੀਆਂ ਛਿੱਡਾਂ ਪਾਈਆਂ ਆ, ਕਈਆਂ ਨੇ ਥੱਲੇ ਪਾਈਪ ਕੱਢ ਕੇ ਪਾਈਆਂ ਆ, ਵੀ ਉਹ ਪਾਈਪ ਨਾ ਕੱਢਣ, ਕੋਈ ਪਾਈਪ ਨਾ ਕੱਢਣਾ, ਤਰਪੈਲਾਂ ਪਈਆਂ ਆ, ਤਰਪੈਲਾਂ ਇਕੱਠੀਆਂ ਕਰਨ ਵਾਲੀਆਂ ਕਈਆਂ ਨੇ ਲਾਈਆਂ ਤਕਰੀਬਨ ਦੁਕਾਨਦਾਰਾਂ ਨੇ ਜਿਹੜੀਆਂ ਸ਼ਾਮ ਨੂੰ ਇਕੱਠੀਆਂ ਕਰ ਲੈਂਦੇ ਆ, ਹੈ ਨਾ, ਉਹ ਇਕੱਠੀਆਂ ਵਾਲੀਆਂ ਜਿਹੜੀਆਂ ਆਪਣੀਆਂ ਤਰਪਾਲਾਂ ਜਿਹੜੀਆਂ ਆ ਉਹ ਲਗਾ ਲੈਣ ਸਾਰੇ, ਥੱਲੇ ਉਹ ਪਾਈਪ ਨਾ ਖੋਲ੍ਹ ਦਿੱਤੇ।
ਥੱਲਿਓਂ ਪਾਈਪ ਨਾ ਕੱਢੇ, ਉਹਦੀ ਦਿੱਕਤ ਹੁੰਦੀ ਆ, ਕਿਉਂਕਿ ਜਦੋਂ ਆਪਾਂ ਦੁਕਾਨ 'ਚੋਂ ਸਮਾਨ ਵੀ ਚੱਕ ਲੈਂਦੇ ਪਾਈਪ ਤਾਂ ਉੱਥੇ ਹੀ ਰਹਿ ਜਾਂਦਾ, ਉਹ ਗਰਾਊਂਡ 'ਚ ਕੱਢਿਆ ਰਹਿ ਜਾਂਦਾ, ਉਹ ਨਾ ਕੋ ਕੱਢੇ। ਜਿਹੜੀਆਂ ਤਰਪਾਲਾਂ ਚਾਹੇ ਲੂਜ਼ ਪਾਉਂਦੇ ਆ ਚਾਹੇ ਪੱਕੀ ਤਰਪਾਲ ਜੀ ਪਾਉਂਦੇ, ਜਿਹੜੀ ਇਕੱਠੀ ਹੋ ਜਾਵੇ ਉਹ ਜਿਸ ਤਰੀਕੇ ਦੀ ਵੀ ਤੁਸੀਂ ਤੁਹਾਡੀ ਹਿੰਮਤ ਆ ਉਸ ਤਰੀਕੇ ਨਾਲ ਤੁਸੀਂ ਲਗਾ ਲੈਣਾ। 3-4 ਫੁੱਟ ਤੱਕ ਅਸੀਂ ਦੁਕਾਨ ਦੇ ਬਾਹਰ ਜੇ ਤਰਪਾਲ ਨਹੀਂ ਲੱਗੂ, ਦੁਕਾਨਦਾਰੀ ਨਹੀਂ ਚੱਲ ਸਕਦੀ। ਕਿਸੇ ਦੇ ਬਾਰਿਸ਼ ਵੀ ਹੋਣੀ ਆ, ਕਿਸੇ ਵੇਲੇ ਧੁੱਪ ਵੀ ਹੋਣੀ ਆ, ਕਿਸੇ ਵੇਲੇ ਗਾਹਕ ਲਿਆ ਕੇ ਖੜ੍ਹਨਾ ਵੀ ਆ, ਔਰ ਸਮਾਨ ਅੰਦਰ ਪਿਆ ਗਾਹਕ ਨੇ ਥੋੜ੍ਹੀ ਵੜ ਜਾਣਾ, ਸਮਾਨ ਤਾਂ ਉਹਨੇ ਬਾਹਰ ਪੁੱਛਣਾ ਵੀ, ਕਿਸੇ ਨੇ ਭਾਅ ਵੀ ਪੁੱਛਣਾ, ਕਿਸੇ ਨੇ ਸਮਾਨ ਵੀ ਦੇਖਣਾ। ਸੋ ਇਹ ਜਿਹੜੀ ਗੱਲ ਹੈ ਉਹਨਾਂ ਨਾਲ ਕਮਿਟਮੈਂਟ ਕੀਤੀ ਆ, ਤੁਹਾਨੂੰ ਸਾਰੇ ਦੁਕਾਨਦਾਰ ਭਰਾਵਾਂ ਨੂੰ ਇਹ ਬੇਨਤੀ ਹੈ ਬਈ ਤੁਸੀਂ ਸਾਰੇ ਹੀ ਸਾਥੀ ਜਿਹੜੇ ਆ ਉਹ ਆਪੋ ਆਪਣੀਆਂ ਦੁਕਾਨਾਂ ਦੇ ਬਾਹਰ ਜਿਹੜੀਆਂ ਤਰਪਾਲਾਂ ਵਾਲਾ ਸਿਸਟਮ ਠੀਕ ਕਰ ਲਿਓ, ਯੈਲੋ ਲਾਈਨ ਤੋਂ ਅੰਦਰ ਆਪਣਾ ਸਮਾਨ ਰੱਖੋ, ਕੋਈ ਪ੍ਰੋਬਲਮ ਨਹੀਂ। ਲੇਕਿਨ ਇੱਕ ਬੇਨਤੀ ਜ਼ਰੂਰ ਹੈ, ਆ ਹੁਣ ਵੀ ਆ ਮੁੰਡੇ ਹਿੰਮਤੀ ਹੈਗੇ ਆ ਜਿਹੜੇ ਵਿਚਾਰੇ ਸਵਾ ਨਾਲ ਇਕੱਠੇ ਵੀ ਹੋ ਜਾਂਦੇ, ਲੇਕਿਨ ਬਹੁਤ ਸਾਰੇ ਦੁਕਾਨਦਾਰ ਭਰਾ ਇੱਦਾਂ ਦੇ ਆ ਉਹ ਆਉਂਦੇ ਹੀ ਨਹੀਂ, ਔਰ ਕਈ ਵੀ ਜਾਓ ਫਿਰ ਵੀ ਨਹੀਂ ਆਉਂਦੇ। ਉਹਨਾਂ ਨੂੰ ਇੱਦਾਂ ਲੱਗਦਾ ਵੀ ਚੱਲ ਕੋਈ ਨਹੀਂ ਇਹ ਹੈਗੇ ਹੀ ਆ, ਇਹਨਾਂ ਨੇ ਸਾਡਾ ਕੰਮ ਕਰੀ ਲੈਣਾ, ਇੱਦਾਂ ਨਾ ਕਰੇ ਕੱਲ੍ਹ ਇਹਨਾਂ ਦੇ ਦਿਮਾਗ 'ਚ ਆ ਕੇ ਫਿਰ ਨਹੀਂ ਹੋਊਗਾ। ਜੇ ਮਤਲਬ ਤੁਹਾਡੇ ਦਿਮਾਗ 'ਚ ਕੱਲ੍ਹ ਇਹ ਆਵੇ ਕੋਈ ਗੱਲ ਨਹੀਂ, ਇਹ ਤਾਂ ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦੇਣੀ ਚਾਹੁੰਦਾ ਵੀ ਇੱਕ ਰਾਜੇ ਦੇ ਦਿਮਾਗ ਦੇ ਵਿੱਚ ਇੱਦਾਂ ਦੀ ਗੱਲ ਆ ਗਈ, ਉਹ ਕਹਿੰਦਾ ਮੇਰੀ ਜਿਹੜੀ ਪ੍ਰਜਾ ਆ ਉਹ ਮੇਰੀ ਬਹੁਤ ਗੱਲ ਮੰਨਦੀ ਹੈ। ਵਜ਼ੀਰ ਉਹਦਾ ਕਹਿਣ ਲੱਗਾ ਵੀ ਕੋਈ ਗੱਲ ਨਹੀਂ, ਇੰਨਾ ਨਹੀਂ ਯਕੀਨ ਕਰੀ ਜਾਂਦਾ, ਉਹ ਕਹਿੰਦਾ ਨਹੀਂ ਬਹੁਤ ਗੱਲ ਮੰਨਦੀ ਆ, ਉਹ ਕਹਿੰਦਾ ਚੈੱਕ ਕਰ ਲੈਂਦੇ ਆ। ਉਹਨਾਂ ਨੇ ਇੱਦਾਂ ਹੀ ਚੌਂਕ ਦੇ ਵਿੱਚ ਇੱਕ ਟੈਂਕੀ ਰੱਖ ਨਵੀਂ ਬਣਵਾਈ ਔਰ ਸਾਰਿਆਂ ਨੂੰ ਆਦੇਸ਼ ਕਰ ਦਿੱਤਾ ਵੀ ਇਸ ਟੈਂਕੀ ਦਾ ਉਦਘਾਟਨ ਪਰਸੋਂ ਨੂੰ ਹੋਣਾ, ਔਰ ਸਾਰਿਆਂ ਨੂੰ ਬੇਨਤੀ ਆ ਵੀ ਇਹਦੇ ਵਿੱਚ ਇੱਕ ਇੱਕ ਗੜਵੀ ਦੁੱਧ ਉਹਦੀ ਪਾ ਦਿਓ ਆ ਕੇ। ਔਰ ਜਦੋਂ ਰਾਏ ਦਾ ਇਹ ਮਨਸ਼ਾ ਆ ਵੀ ਜਦੋਂ ਟੂਟੀ ਖੁੱਲ੍ਹੇ ਤਾਂ ਵਿੱਚੋਂ ਦੁੱਧ ਨਿਕਲਣਾ ਚਾਹੀਦਾ, ਦੁੱਧ ਨਿਕਲਣਾ ਚਾਹੀਦਾ। ਔਰ ਉਹਨਾਂ ਨੇ ਕੀ ਕੀਤਾ, ਸਾਰਿਆਂ ਦੇ ਦਿਮਾਗ 'ਚ ਆ ਗਏ ਸਾਡੇ ਵਰਗੇ ਸੀ ਸਾਰੇ, ਉਹ ਕਹਿੰਦਾ ਕੋਈ ਨਹੀਂ ਬਾਕੀਆਂ ਨੇ ਦੁੱਧ ਹੀ ਪਾਉਣਾ, ਹੁਣ ਜਾ ਕੇ ਚੋਰੀ ਚੋਰੀ ਗਾੜੀ ਪਾਣੀ ਦੀ ਪਾਉਣੀ ਸ਼ੁਰੂ ਕਰ ਦਿੱਤੀ। ਦਿਮਾਗ 'ਚ ਸਾਰਿਆਂ ਦੇ ਇਹ ਆ ਗਏ, ਜਦੋਂ ਉਦਘਾਟਨ ਕਰਨ ਲੱਗੇ ਜਦ ਟੂਟੀ ਖੋਲ੍ਹੀ ਵਿੱਚੋਂ ਪਾਣੀ ਨਿਕਲਿਆ, ਅਤੇ ਸਾਰਿਆਂ ਦੇ ਦਿਮਾਗ 'ਚ ਇੱਦਾਂ ਜੀ ਆ ਗਈ ਨਾ ਵੀ ਕੋਈ ਗੱਲ ਨਹੀਂ ਉਹ ਹੈਗੇ ਹੀ ਆ, ਮੈਂ ਕੀ ਕਰਨਾ। ਜੇ ਇੱਦਾਂ ਹੋਈ ਤਾਂ ਫਿਰ ਤੁਹਾਡਾ ਨੰਬਰ ਲੱਗਣ ਤੋਂ ਕੋਈ ਰੋਕ ਨਹੀਂ ਸਕਦਾ, ਮੈਂ ਕੀ ਕਰੂੰਗਾ, ਮੈਂ ਤੁਹਾਡੇ ਕਰਕੇ ਹਾਂ, ਹੈ ਨਾ। ਜੇ ਤੁਸੀਂ ਆਪਣੇ ਹੱਕਾਂ ਲਈ ਖੜ੍ਹੇ ਹੋਵੋਗੇ ਤਦ ਅਸੀਂ ਤੁਹਾਡੀ ਲੜਾਈ ਲੜਾਂਗੇ, ਜੇ ਤੁਸੀਂ ਨਹੀਂ ਖੜ੍ਹੇ ਹੋਵੋਗੇ ਅਸੀਂ ਕਿੱਥੋਂ ਲੜਾਈ ਲੜਨਾ, ਤੁਹਾਨੂੰ ਖੜ੍ਹਨਾ ਹੀ ਪੈਣਾ। ਆਪਾਂ ਲੜਾਈਆਂ ਬਹੁਤ ਲੜੀਆਂ ਆ, ਚਾਹੇ ਉਹ ਐਲੀਵੇਟਡ ਪੁਲ ਦੀ ਲੜਾਈ ਸੀ, ਚਾਹੇ ਰੇੜੀ ਫੜੀ ਦੀ ਲੜਾਈ ਸੀ, ਚਾਹੇ ਕੋਈ ਹੋਰ ਲੜਾਈਆਂ ਬਹੁਤ ਲੜੀਆਂ, ਲੇਕਿਨ ਜਿਹਦੇ ਦਰਦ ਹੋਣਾ ਦਵਾਈ ਉਹਨੂੰ ਖਾਣੀ ਪੈਣੀ, ਮੇਰੇ ਖਾਤੇ ਆਰਾਮ ਨਹੀਂ ਹੋਣਾ। ਜੇ ਢਿੱਡ ਪੀੜ ਤੁਹਾਡੇ ਆ ਦਵਾਈ ਵੀ ਤੁਹਾਨੂੰ ਖਾਣੀ ਪੈਣੀ, ਤੁਹਾਨੂੰ ਰੌਲਾ ਪਾਉਣਾ ਖੜ੍ਹਨਾ ਪੈਣਾ ਤਦ ਅਸੀਂ ਲੜਾਈ ਲੜ ਸਕਦੇ ਹਾਂ। ਤਾਂ ਮੈਂ ਸਾਰੇ ਵੀਰਾਂ ਨੂੰ ਬੇਨਤੀ ਕਰਦਾ ਕਿ ਤੁਸੀਂ ਸਾਰੇ ਵੀਰ ਜਿਹੜੇ ਆ ਉਹ ਘੱਟੋ ਘੱਟ ਜਦੋਂ ਕੋਈ ਜ਼ਬਰ ਜ਼ੁਲਮ ਹੁੰਦਾ ਇਕੱਠੇ, ਇਹ ਨਾ ਸਮਝੋ ਵੀ ਅੱਜ ਸਿਨੇਮਾ ਰੋਡ 'ਤੇ ਨਹੀਂ ਆਏ ਹੈਗੇ, ਕੋਈ ਗੱਲ ਨਹੀਂ ਗਊਸ਼ਾਲਾ ਬਾਜ਼ਾਰ 'ਚ ਗਿਆ, ਅਤੇ ਗਊਸ਼ਾਲਾ ਬਾਜ਼ਾਰ ਤੋਂ ਹੋ ਕੇ ਵੀ ਇੱਥੇ ਹੀ ਆਉਣਾ, ਚਾਹੇ ਉੱਥੇ ਆਇਓ ਚਾਹੇ ਇੱਥੇ ਆਇਓ ਇਕੱਠੇ ਹੋ ਜਾਓ, ਹੈ ਨਾ। ਅੱਜ ਉੱਧਰ ਆਇਓ ਸੀ ਨਾ, ਉਹਨਾਂ ਨੇ ਇੱਧਰ ਨੂੰ ਆਉਣਾ ਸੀ, ਆਪਾਂ ਉੱਥੇ ਰੋਕੇ ਜਾ ਕੇ ਉੱਥੇ ਉਹਨਾਂ ਨੇ ਦੁਕਾਨ, ਅੱਛਾ ਨਾਲ ਇੱਕ ਹੋਰ ਵੀ ਦੁਕਾਨਾਂ ਦੇ ਮੋਹਰੇ ਆ ਸਲੈਬ ਆਪਾਂ ਪਾਈ ਆ, ਉੱਥੇ ਉਹਨਾਂ ਨੇ ਦੁਕਾਨਾਂ ਦੇ ਮੋਹਰੇ ਸਲੈਬਾਂ ਤੋੜੀਆਂ, ਅਸੀਂ ਉਹਨਾਂ ਨੂੰ ਪੁੱਛਿਆ ਵੀ ਇਹ ਦੱਸੋ ਉਹ ਥੱਲੇ ਐਡਾ ਵੱਡਾ ਨਾਲਾ ਆ ਉਹਦੇ 'ਤੇ ਹੁਣ ਸਲੈਬ ਨਹੀਂ ਪਾਉਂਗੇ ਤਾਂ ਕੀ ਕਰੋਗੇ। ਉਹ ਇਸ ਤਰ੍ਹਾਂ ਚਲੋ ਮੰਨ ਗਿਆ ਵੀ ਸਲੈਬਾਂ ਜਿਹੜੀਆਂ ਜਿਹੜੀਆਂ ਪਈਆਂ ਆ, ਪਰ ਦੁਕਾਨਾਂ ਦੇ ਵਿੱਚ ਇੱਕ ਜੋੜ ਜੋੜ ਕੇ ਨਾ ਪਾਇਓ, ਵਿੱਚ ਥੋੜ੍ਹਾ ਜਿਹਾ ਗੈਪ ਛੱਡੋ ਤਾਂ ਕਿ ਸਫਾਈ ਹੁੰਦੀ ਰਹੇ, ਫਟਫਟ ਦਾ ਗੈਪ ਛੱਡ ਦਿਓ ਤਾਂ ਕਿ ਸਫਾਈ ਹੁੰਦੀ ਰਹੇ ਬਾਹਰ। ਬਸ ਆਹ ਜਿਹੜੀਆਂ ਅਸੂਲਾਂ ਨਾਲ ਤੈਅ ਕਰਕੇ ਆਏ ਆ, ਤਾਂ ਤੁਹਾਨੂੰ ਸਾਰੇ ਭਰਾਵਾਂ ਨੂੰ ਬੇਨਤੀ ਆ ਵੀ ਕਾਰਵਾਈ ਕਿਸੇ ਕੋਨੇ 'ਚ ਵੀ ਉਹ ਕਰਨ, ਚਾਹੇ ਕਿਸੇ ਕੋਨੇ 'ਚ ਵੀ। ਕੱਲ੍ਹ ਕਾਰਵਾਈ ਉਹਨਾਂ ਨੇ ਕੀਤੀ, ਕਿਸੇ ਨੇ ਵਿਰੋਧ ਨਹੀਂ ਕੀਤਾ, ਹੋ ਗਈ ਉੱਥੇ ਕਾਰਵਾਈ, ਅੱਜ ਵੀ ਕੋਈ ਵਿਰੋਧ ਲਾ ਕਰਦਾ ਇੱਥੇ ਵੀ ਹੋ ਗਈ, ਪਰਸੋਂ ਹੋਰ ਕਿਸੇ ਦਾ ਨੰਬਰ ਸੀ, ਇਸ ਗੱਲ ਦਾ ਧਿਆਨ ਰੱਖਿਓ ਕਾਰਵਾਈ ਕਿਸੇ ਕੋਨੇ 'ਚ ਵੀ ਹੋਵੇ, ਸ਼ਹਿਰ ਦੇ ਕਿਸੇ ਕੋਨੇ 'ਚ ਵੀ ਜੇ ਲੋੜ ਪੈਂਦੀ ਹੈ ਤਾਂ ਸਾਰੇ ਬਾਹਰ ਜਾਓ, ਅਸੀਂ ਦੂਜੇ ਵਾਲੇ ਨੂੰ ਇੱਥੇ ਸਾਥੀ ਆਇਓ, ਆਹ ਦੇਖੋ ਹਰਗੋਬਿੰਦ ਨਗਰ ਤੋਂ ਆਇਓ, ਆਹ ਉਹਨਾਂ ਨੂੰ ਅਸੀਂ ਫੋਨ ਕੀਤਾ ਵੀ ਆਓ
ਕਿਉਂਕਿ ਉਹ ਇੱਥੇ ਤੁਹਾਡੀ ਹੈਲਪ ਨੂੰ ਆਏ ਆ, ਤੁਹਾਨੂੰ ਇਹਨਾਂ ਦਾ ਡੰਡਾ ਚੱਲਣ ਦਾ ਆਪਾਂ ਚੱਲਣਾ ਹੋ ਜਾਏਗਾ ਇੱਦਾਂ, ਠੀਕ ਹੈ ਨਾ? ਠੀਕ ਹੈ ਬਾਈ, ਇਸ ਗੱਲ ਦਾ ਸਾਰੇ ਭਰਾਵਾਂ ਨੂੰ, ਔਰ ਹੁਣ ਤੁਸੀਂ ਸਾਰੇ ਕੰਮਾਂ ਕਰਨ ਵਾਲੇ ਹੈਗੇ ਆ, ਆਪੋ ਆਪਣੇ ਕੰਮ ਕਾਰ ਜਿਹੜੇ ਹੈਗੇ ਆ ਉਹ ਕਰੋ, ਔਰ ਜੇ ਕਿਤੇ ਪ੍ਰੋਬਲਮ ਆਉਂਦੀ ਆ ਤਾਂ ਸਾਰੇ ਇਕੱਠੇ ਹੋ ਜਾਓ, ਸਾਡਾ ਫੋਨ ਤਾਂ ਤੁਹਾਡੇ ਕੋਲ ਹੈਗਾ ਹੀ ਆ ਸਾਰਿਆਂ ਕੋਲ, ਜਦੋਂ ਪ੍ਰੋਬਲਮ ਆਉਂਦੀ ਫੋਨ ਕਰ ਦਿਓ, ਆਪਾਂ ਤੁਹਾਡੇ ਕੋਲ ਆ, ਤੁਹਾਡੇ ਨਾਲ, ਠੀਕ ਹੈ ਜੀ? ਨੰਬਰ ਨੰਬਰ ਬੋਲ ਦਿੰਦਾ, ਨੰਬਰ ਨੋਟ ਕਰ ਲਓ, ਜੇ ਕਿਸੇ ਕੋਲ ਹੈ ਨਹੀਂ ਨੰਬਰ ਨੋਟ ਕਰ ਲਓ, 9569-9569-000800, ਠੀਕ ਹੈ? 9569-000800, ਮਜ਼ਦੂਰ ਜੂਨੀਅਰ ਜਿੰਦਾਬਾਦ, ਰੇੜੀ ਫੜੀ ਜੂਨੀਅਰ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਚਲੋ ਅਸੀਂ ਤਾਂ ਤੁਹਾਡੇ ਨਾਲ ਆ।